And welcome back to episode 3, part 2. I'm still here, he's still here, and the Azaad boys are still here. And Kully, what do you do? Haanji. You ask me a question, I have a very important work. Very important work. I'll do it. You do it. Yes, I'll do it. I'll ask you a question. Before we go into your song, how many albums have you made? How many albums have you made? I've made 17, at least 15. 15 albums have you made? 15 albums. Between 15 and 20, I can't remember. ठीक है, चलो 15, 20 डालो। पर वो ना अल्बम है बेच। Always one track will always stick in your mind that made you so successful. वो क्या ना track है? Yeah, yeah, that's a good. Actually, यार तू बड़ा सियाना है तेरे। शाबाश तेरे यार। From तू बड़ा सियाने पे कैसे पहुँचता? So from Azaad Jovan, it would be. Actually, there were a couple of songs. No, I'm talking overall. All the albums. Song you think, which song? You know, ask Gana, all the albums. This was a song that put Azaad on the from any band took us to the next level. In your view? Kabaddi? Probably Kabaddi. Kabaddi took Kabaddi. Because that was a quite original. We even played on Children in Need, you know. Oh, just BBC Asian Network on the Yeah. Yeah. Christmas special. Which is a sure. Oh, the BBC one is can they. We've had so much good response for this track. What is this kabaddi? Yeah. Everyone is going crazy over it. The fair only son the children in India, look how big that is, like children in India. Big, massive. And they invited us to play on there as well. So, where did the idea of kabaddi come from? Eh, kabaddi is the story of Dr. Balsidhu, wrote the song. At the same time, or parchidu to lehde se na, उत्ते और ने रेल गड्डी लिखा है ना टाइम्स ऑन द रेल गड्डीज और थल्ले कबड्डी ओही आइडियल जे इदा ना ते मेनु याद है जदन असि कबड्डी गाना लेन गए हां जी ते कहंदा कहंदा मंगल भाई भी कहंदा आए से कहंदा ओनु मैं मंगल नु रेल गड्डी देता अच्छा कहंदा तुसी पहला आए ते शायद तन्नू मैं ओहो दे देणा सी कहंदा एक होर बहुत सोणा गाना कबड्डी कहंदा ए जेडी थीम है कबड्डी दी नो वन एवर राउट अ सॉन्ग ऑन कबड्डी ते कहंदा ओ ਉਹਨਾਂ ਦੀ ਆਈਡੀਆ ਇਦਾਂ ਦੀ ਬਲ ਸਿੱਧੂ ਦੀ ਜਾਨੀ ਕਿ ਉਹਨੇ ਸਿਨੈਰੀਓ ਕਹਿੰਦਾ ਮੁੰਡੇ ਤੇ ਕੁੜੀਆਂ ਦੇ ਜਾਨੀ ਕਿ ਕਬੱਡੀ ਦੀ ਚੈਲੰਜ ਹੋਣੀ ਦੀ ਕਾਲਜ ਦੇ ਵਿੱਚ ਨਾ ਹਾਂਜੀ ਹਾਂਜੀ ਤੇ ਇੱਕ ਪਾਸੇ ਕੁੜੀਆਂ ਇੱਕ ਪਾਸੇ ਮੁੰਡੇ ਤੇ ਇਦਾਂ ਕਹਿੰਦਾ ਬਹੁਤ ਸੋਹਣਾ ਗੀਤ ਹੈ ਤੁਸੀਂ ਦੇਖਿਓ ਵਾਟ ਯੂ ਕੈਨ ਡੂ ਵਿਦ ਇਟ ਠੀਕ ਹੈ ਤੇ ਉੱਥੋਂ ਫਿਰ ਸੋ ਤੁਸੀਂ ਲਿਰਿਕਸ ਲਾਏ ਉਹਦੇ ਵਿੱਚ ਫਿਰ ਤੁਸੀਂ ਦਮ ਜਾਨ ਲੂਣ ਮਿਰਚ ਮਸਾਲਾ ਸਾਰਾ ਕੁਝ ਪਾਇਆ ਇਟਸ ਅਮੇਜ਼ਿੰਗ ਦਾ ਆਪਣੀ ਜਿਹੜੀ ਕਬੱਡੀ ਆਪਣੀ ਆ ਆਪਣੇ ਪੰਜਾਬੀਆਂ ਦੀ ਨੰਬਰ 1 ਸਪੋਰਟ ਆ ਹਾਂਜੀ ਐਂਡ Nobody done a song about it at that until then. So you guys are the first guys, Varachi. अच्छा भी गाना मेरा फेवरेट गाना अच्छा कुली केड़ा का तेरा फेवरेट दस तानू दसया पर बिफोर पहले पार्ट में चाप दसया सी मोहब्बत होगी इज वन ऑफ माय ऑल टाइम फेवरेट सॉन्ग हां जी मोहब्बत होगी भी इदा ही सीता पीनी पीनी है ना सी रिलीज नहीं कीता सी पहलो फेमस हो गए सी हां जी मोहब्बत होगी भी यही सी एदे म्यूजिक जेडे साडे सारे अपने कीते सी हरदीप ने ते एक मुंडा हुंदा सी हरजिंदर बप्पर आए हां जी ओने दी बीट बनाई इदी नहीं सो दिस इज टोटली अजाद इट्स नॉट चंजित हुज्जा ओ कलीत ममरा ठीक Just before you actually sing that song, Padhi, I'm just asking a quick question to both of you. In your views, which is your all-time favorite Azaad album? This look, they are my favorite. Yeah. Start with you, Padhi. I know which one. Okay. मेरे वास्ते drum and toll सी drum and toll. Okay. One because. I was going to say. One because. That's what I was going to say to you. The music was done by Azaad totally. That right. Was okay. Azaad, any? Nasti Jawani. We sang on the by Kully Pamra. Did a brilliant job. Azaad Jovan. Kabaddi bhi apna si vaise. Kabaddi bhi saada si. I think a lot of the music was after yours. But I think
in my views, yet that drum and toll the album Sikhi, in my views, that took you. I loved Gajre Shanak Pai and all the other albums in FTN as well. It was very, very good. But Jerry drum and toll the Sikhi, I think that album took you. That's the one where you had Binnie Binnie, na? Binnie Binnie hoche sega? No. Right? No, Binnie Binnie Gajre Shanak Pai. Gajre Shanak Pai. But Mohabbat ho gayi. Jinne bhi hoche gaane si Azaad boliyan. ਅਪਣਾ ਗੁਰੂ ਬਣਾ ਲੈਂਦੇ ਲੋੜ ਹੀ ਨਹੀਂ ਅਸੀਂ ਇੰਨਾ ਜਾਣੀ ਕਿ ਇਹਦੇ ਵਿੱਚ ਜਾਣੀ ਕਿ ਮਿਹਨਤ ਕੀਤੀ ਇਸ ਐਲਬਮ ਦੇ ਵਿੱਚ ਕਰਕੇ ਇਹ ਵਾਜ਼ ਆਜ਼ਾਦ ਜਾਣੀ ਕਿ ਪ੍ਰੋਜੈਕਟ ਆਈ ਥਿੰਕ ਐਂਡ ਵੀ ਗੋਟ ਅ ਗੋਲਡ ਡਿਸਕ ਫੋਰ ਦਿਸ ਐਲਬਮ ਐਜ਼ ਵੈਲ ਕਰਕੇ ਮਲਟੀ ਟਾਊਨ ਉਦੋਂ ਦੇ ਵਰ ਰਿਲੀਜ਼ਿੰਗ ਹੰਡਰਡਸ ਐਂਡ ਹੰਡਰਡਸ ਆਫ ਬੈਂਡ ਆਰਟਿਸਟ ਹੈ ਨਾ ਉਹਨਾਂ ਨੇ ਈਵਨ ਦੇ ਐਡਮਿਟਿਡ ਕਹਿੰਦਾ ਦਿਸ ਇਜ਼ ਦਾ ਬਿਗੈਸਟ ਭੰਗੜਾ ਸੈਲਿੰਗ ਐਲਬਮ this year. So that's your favorite as well? Yeah. They can yeah. Like, but then, Pramandir, if you think about Gajre Shanak Pai, technically, the music on this, Jedi Gajre Shanak Pai is a true music fan's music, album. Music. Jena ne baith ke appreciate karna. Jedi is a drum and toll, it's your pangra, dance flow. Yeah. Banger yeah. after banger, yeah. banger yeah. after yeah. after. Yeah. That's what the thing is, the whole thing, they catered for everybody. Sana de vaste singa, jekar romantic sana sunna, je tusi I think we were the only band who used to do one or two romantic songs on the album. Yeah. Like yeah. Cash, Dena. Yeah. The people, they have so many good memories. Can the, as a college, people who are actually married listen to our songs, can they, either sad gaane hunde sige, can they be thinking of splitting up karke saade parents na si mande, but phir bhi asi vyah kara liya, it's thanks to you, because what you wrote in that teriyan khyalan vich, teriyan sawalan vich. Bhai, tusi master sige, marriage garden counselor sige. All in one, all in one. Phir azaad tai bande bhai. Music cheez hi idan di hai na, kadi kadi, you know, it's like a milestone in your life, hai na, jadon gaana sunda koi geet hai na, te oh samaan vich hi dimag de us geet de naal jud janda apni zindagi de naal ni. So you listen to a song, you remember what happened in your life at that time. Of course, of course. Mainu Facebook te ek ladki da jan ke she lives in London. Oda aaya kehndi jab main young si, I was going through depression, through a depressing sort of period in my life. Yeah, yeah. Kehndi I used to be locked up in my bedroom and I used to listen to Azaad songs. Wow. Kehndi your music helped me pull through depression. ਭੰਗੜਾ ਪਾਉਣ ਮੇਰਾ keyboard ten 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 ਉਹ ਜਦ ਨਜ਼ਰ ਮਲਾਈ ਮੇਰੇ ਯਾਰ ਮੁਹੱਬਤ ਹੋਏ ਮੁਹੱਬਤ ਹੋਏ ਮੁਹੱਬਤ ਹੋਏ ਮੁਹੱਬਤ ਹੋ ਗਈ ਓਏ ਮੁਹੱਬਤ ਹੋ ਗਈ ਓ ਅਸਲ ਲੁੱਟ ਗਏ ਭਰੇ ਬਾਜ਼ਾਰ ਮੁਹੱਬਤ ਹੋ ਗਈ ਓ ਅਸਲ ਲੁੱਟ ਗਏ ਭਰੇ ਬਾਜ਼ਾਰ ਗੜੀ ਦੇ ਹਵੇ ਗੜੀ ਦੇ ਹਵੇ ਕੋਏ ਚੱਕ ਦੇ ਗੜੀ ਦੇਣੀ ਪੈਣੀ ਹੈ ਕੋਏ ਓਏ ਗੜੀ ਦੇਣੀ ਪੈਣੀ ਹੈ ਕੋਏ ਆ ਜਾ ਵਰ ਗਏ ਸਾਡਾ ਬੰਦਾ ਪਾਗਲ ਹੋ ਗਿਆ ਚਲੋ ਆਉਣ ਦਿਓ ਮੁਹੱਬਤ ਹੋ ਗਈ
ਮੁਹੱਬਤ ਹੋ ਗਈ ਓ ਅਸਾਂ ਲੁੱਟ ਗਏ ਭਰੇ ਬਾਜ਼ਾਰ ਮੁਹੱਬਤ ਹੋ ਗਈ ਓ ਅਸਾਂ ਲੁੱਟ ਗਏ ਭਰੇ ਬਾਜ਼ਾਰ You know what the vision I had? I'm in the dome and I'm dome de ch gedi kar rahi hai. Oh jidda na te hawa hi nahi aundi hundi oh kende uth ba hun. Main gedi de utho chacha ki nu bahar maar de. Bring some memories. Asi from Wolverhampton asi bade lucky si sade writer Wolverhampton de bahut acche acche jandru jandru wale sahab the great legend te unhan ne inne sanu gaane te bada pyar hunda si sada unhan de naal hai na ਅਤੇ ਉਹਨਾਂ ਨੇ ਜਦ ਵੀ ਉਹਨਾਂ ਨੂੰ ਮਿਲਣ ਜਾਣਾ ਉਹਨਾਂ ਕਹਿੰਦੇ ਤੁਸੀਂ ਯੰਗ ਬੈਂਡ ਆ ਮੈਨੂੰ ਤੁਹਾਡਾ ਬੜੀ ਖੁਸ਼ੀ ਹੈ ਵੀ ਤੁਸੀਂ ਮੇਰੇ ਕੋਲ ਹੈ ਉਹਨਾਂ ਨੇ ਕਿਤਾਬਾਂ ਖੋਲ੍ਹ ਕੇ ਰੱਖ ਲੈਣੀਆਂ ਸਾਡੇ ਮੂਹਰੇ ਅਤੇ ਕਹਿਣਾ ਦਸ ਵੀਹ ਤੀਹ ਗਾਣੇ ਸੁਣਾਉਣੇ ਕਹਿੰਦੇ ਜਿਹੜਾ ਤੁਸੀਂ ਦੱਸੇ ਜਾਓਗੇ ਨਾ ਵੀ ਆਹ ਠੀਕ ਆ ਉਹ ਮੈਂ ਇੱਕ ਪਾਸੇ ਟਿੱਕ ਮਾਰੀ ਜਾਊਂਗਾ ਆਜ਼ਾਦ ਨਾ ਤੇ ਇਦਾਂ ਜਾਣੀ ਕਿ ਇੰਨਾ ਪਿਆਰ ਹੁੰਦਾ ਸੀ ਸੋ ਇਜ਼ ਦੈਟ ਵਨ ਰਿਟਨ ਬਾਈ ਆਪਣੇ ਜੰਡੂ ਸਾਹਿਬ ਰੀਸੈਂਟਲੀ ਕੋਈ ਤੁਹਾਡੇ ਵਿੱਚ ਕੋਈ ਨਵੀਂ ਰਿਲੀਜ਼ ਜਾਂ ਕੋਈ ਕੁਛ ਕੋਈ ਗਾਣਾ ਤੁਸੀਂ ਹੁਣ ਤਾਂ ਅਸੀਂ ਗੁਰਪੁਰਬ 550 ਗੀਤ ਕਰਕੇ ਹਟੇ ਹਾਂ ਅਤੇ ਹੁਣ ਸੋਚਦੇ ਵੀ ਇੱਕ ਪੰਜਾਬੀ ਜੰਡੂ ਸਾਹਿਬ ਕੋਲ ਗਏ ਸੀ ਹੁਣ ਆਈਡੀਆ ਮੈਂ ਦਿੰਦਾ ਨਾਲੇ ਦਾ ਇੱਕ ਚੁਟਕਲਾ ਆ ਨਾਲੇ ਇੱਕ ਆਈਡੀਆ ਦਿੰਦਾ ਹੁਣ ਤੁਸੀਂ ਕਈ ਗਾਣੇ ਗਾਏ ਆ ਜਿਹਦੇ ਵਿੱਚ ਯਾਨੀ ਕਿ ਕਹਿੰਦੇ ਵੀ ਮੁੰਡਾ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਆ ਮੇਰੀ ਅੱਖ ਮਾਰਦਾ ਇੱਥੇ ਅੱਖ ਮਾਰੂੰਗਾ ਤਾਂ ਤੂੰ ਟਿਕੂਗਾ ਤਾਂ ਗਾਹਾਂ ਗਾਹਾਂ ਉਹ ਤਰੱਕੀ ਕਰੂਗਾ ਹੈਨਾ ਮੈਂ ਤੈਨੂੰ ਲਵ ਯੂ ਨਹੀਂ ਕਰਦਾ ਹੈਗਾ ਫਲਾਈ ਕਿਸ ਫਾਲਾ ਹੈ ਜਦੋਂ ਕਮਰੇ ਦੇ ਬੈਂਦਾ ਮੂਲੀਆਂ ਖਾ ਕੇ ਬੈਂਦਾ ਆਫਟਰ ਸ਼ੇਵ ਵੀ ਬੜੀ ਸੋਹਣੀ ਲਾ ਕੇ ਆਏ ਯਾਰ ਮੈਨੂੰ ਪਤਾ ਲੱਗ ਜੀ ਮੈਂ ਸਨੀਫ ਨਹੀਂ ਮੋਣਾ ਆਈ ਮੇਰੀ ਗੱਲ ਉੱਥੇ ਆ ਹੁਣ ਤੁਸੀਂ ਸਾਰਿਆਂ ਜਵਾਨੀ ਬਾਰੇ ਵੀ ਗਾ ਲਿਆ ਵੀ ਕਬੱਡੀ ਦੇ ਵੀ ਗੱਲ ਹੈ ਹੁਣ ਤੁਹਾਨੂੰ ਇੱਕ ਚੁਟਕਲਾ ਸੁਣਾ ਹੁਣ ਤੁਸੀਂ ਇੱਧਰ ਲਈ ਧਿਆਨ ਨਾਲ ਦਈਓ ਵੀ ਜਿੱਦਾਂ ਨਾ ਸਾਡੇ ਇੱਕ ਪਿੰਡ 'ਚ ਬਜ਼ੁਰਗ ਸੀਗਾ ਉਹਨੇ ਕਿਤੇ ਯਾਨੀ ਕਿ ਮਾਈ ਫਸਾ ਲਈ ਇੱਕ ਅੱਛਾ ਚੱਲ ਕਹਿੰਦਾ ਤੈਨੂੰ ਮਾਤਾ ਕਹਿੰਦਾ ਫੁਰਕ ਘੁਮਾ ਫੜਾ ਕੇ ਲਿਆ ਪਾਰਕ 'ਚ ਲੈ ਜਾਂਦਾ ਉਹ ਜਦੋਂ ਪਾਰਕ 'ਚ ਬਹਿੰਦਾ ਤਾਂ ਉਹ ਕਹਿੰਦੀ ਨਾ ਜਰ ਸਿਆ ਕਹਿੰਦੀ ਕੋਈ ਏਦਾਂ ਦੀ ਗੱਲ ਕਰ ਕਹਿੰਦੀ ਮੇਰਾ ਦਿਲ ਹੋਰ ਤੇਜ਼ ਧੜਕਣ ਲੱਗ ਪਿਆ ਕਹਿੰਦਾ ਕੀ ਕਰਨਾ ਆ ਕਹਿੰਦੀ ਮੇਰਾ ਦਿਲ ਕਹਿੰਦੀ ਤੇਜ਼ ਤੇਜ਼ ਧੜਕਣਾ ਚਾਹੀਦਾ ਕਹਿੰਦਾ ਤੜਕਾ ਵਾਵੇ ਕਹਿੰਦੀ ਤੜਕਾ ਉਹ ਕਹਿੰਦਾ ਤੇਰਾ ਦੇਖ ਤੇਰਾ ਬਾਪੂ ਆ ਗਿਆ ਸੋ ਇਸ ਵੇਲੇ ਦੇ ਉੱਤੇ ਬੁਢਾਪੇ ਦੇ ਉੱਤੇ ਮੈਂ ਕਹਿੰਦਾ ਕੋਈ ਤੁਸੀਂ ਗਾਣਾ ਗਾਓ ਨਾਲੇ ਸਾਡੇ ਤਾਏ ਦੋ ਮੁੰਡੇ ਖੁਸ਼ ਹੋ ਜਾਣਗੇ ਹਾਂ ਭਾਜੀ ਜਸਟ ਗੇਮ ਬੈਕ ਟੂ ਆਈ ਥਿੰਕ ਜਿਹੜੇ ਆਜ਼ਾਦ ਸੀਗੇ ਯੂ ਆਰ ਯੂਨੀਕ ਆਈ ਥਿੰਕ ਯੂ ਆਰ ਦ ਵਨ ਆਈ ਥਿੰਕ ਯੂ ਆਰ ਦ ਓਨਲੀ ਬੈਂਡ ਟੂ ਹੈਵ 3 ਸਿੰਗਰਸ ਹਾਂ You know, obviously one, we're missing one Paji today. Uh-huh. So you had 3 singers, which I think we never was heard of. Apne jethe kenjer tar pehle naam Lali Paji show chal gaye sige. So after he went, did you take his place? How did the 3 of you come about then? Yeah, although... Or did you have any other singers? Katte bhi apna Safri, Blavinder Safri, oh 1980 chindi jo hai. Okay. Te Thursday, oh, on the Friday land hoi. ਤੇ ਫਰਾਈਡੇ ਸਾਡੇ ਨਾਲ ਉਹਦੀ ਰਿਹਰਸਲ ਸੀ ਸੋ ਹੀ ਵਾਸ ਇਨ ਦ ਦਾ ਫਰਸਟ ਵੀ ਦ ਫਰਸਟ ਉਹਨਾਂ ਨੂੰ ਪੁੱਛਿਆ ਸੀ ਆ ਡਿਡ ਨੋ ਦਾ ਤੇ ਸੰਡੇ ਮੇਰੇ ਕਜ਼ਨ ਦਾ ਵਿਆਹ ਸੀ ਲੌਂਟਿੰਗਮ ਉੱਥੇ ਸ਼ੋਅ ਕੀਤਾ ਬੜੇ ਖੁਸ਼ ਹੋਏ ਫਿਰ ਸਾਲਕ ਸਾਡੇ ਨਾਲ ਰਹੇ ਤੇ ਫਿਰ ਉਹ ਕਹਿੰਦੇ ਸ਼ੋਕਾ ਗਰੁੱਪ ਦੇ ਨਾਲ ਚਲੇ ਗਏ ਫਿਰ ਆਪਣਾ ਸਫਰੀ ਬੋਇਜ਼ ਬਣਾਇਆ ਅੱਛਾ ਕੁਲੀ ਭਾਜੀ ਕੁਲੀ ਭਾਜੀ ਆਪਾਂ ਨੂੰ ਬਹੁਤ ਜ਼ਿਆਦਾ ਰਿਕੁਐਸਟ ਆਈ ਮੈਨੂੰ ਹੁਣ ਥੋੜਾ ਮੈਨੂੰ ਖਤਰਨਾਕ ਲੱਗਦਾ ਮੈਨੂੰ ਡੇਂਜਰ ਲੱਗਦਾ ਜਦੋਂ ਮੈਨੂੰ ਭਾਜੀ ਸਾਹਿਬ ਦਾ ਮੈਨੂੰ ਕੋਈ ਪ੍ਰੋਬਲਮ ਪੈਣੀ ਹੁੰਦੀ ਆ ਉਹ ਮੇਰੇ ਕੋ ਗਲਤੀ ਹੋ ਗਈ ਗਲਤੀ ਨਹੀਂ ਯੂ ਆਰ ਆਫਟਰ ਸਮਥਿੰਗ ਨਾ ਉਹ ਦਫਾ ਹੋਣਿਆ ਮੈਂ ਗਲਤ ਸਭ ਮੇਰੀ ਸਮਝ ਨਹੀਂ ਗੱਲ ਆਪਣੀਆਂ ਬੜੀਆਂ ਰਿਕੁਐਸਟਾਂ ਆਈਆਂ ਵੀ ਸਾਡੀਆਂ ਫਨੀ ਸਟੋਰੀਆਂ ਤਾਂ ਬਹੁਤ ਹੁੰਦੀਆਂ ਕਹਿੰਦੇ ਵੀ ਜਿਹੜੇ ਆਪਣੇ ਕੋਲ ਮਹਿਮਾਨ ਆਉਂਦੇ ਆ ਇਹਨਾਂ ਨੂੰ ਵੀ ਦੱਸੋ ਕਿ ਤੁਹਾਡੇ ਕੋਲ ਫਨੀ ਹਾਦਸਾ ਵੀ ਹੋਇਆ ਕਿਤੇ ਸਾਡੇ ਐਮਪਾਇਰ ਬੋਲ ਰੂਮ ਵੈਸਟ ਐਂਡ ਦੇ ਵਿੱਚ ਬਹੁਤ ਵੱਡਾ ਨਾਟਕ ਹੋਇਆ ਉੱਥੇ ਸਾਡਾ ਸ਼ੋਅ ਸੀਗਾ ਆਈ ਥਿੰਕ ਹੀਰਾ ਐਂਡ ਹੌਲੀ ਹੌਲੀ ਬਿਗ ਟਾਈਮ ਸੀ ਅਤੇ ਉਹ ਸਟੇਜ ਜਿਹੜੀ ਸੀ ਨਾ ਉਹ ਰੋਟੇਟ ਹੁੰਦੀ ਸੀ ਇੱਦਾਂ ਅਤੇ ਤੁਸੀਂ ਪਿੱਛੇ ਆਪਣੀ ਇੱਕ ਬੈਂਡ ਮੋਹਰੇ ਲੱਗਾ ਅਤੇ ਤੁਸੀਂ ਪਿੱਛੇ ਸੈੱਟ ਕਰੋ ਅਤੇ ਉਹ ਫਿਰ ਅਤੇ ਅਸੀਂ ਜਾਣ ਲੱਗੇ ਸੀ ਕਹਿੰਦੇ ਯੂ ਗਟ ਫਾਈਵ ਮਿੰਟ ਅਸੀਂ ਕੱਛੇ ਬਣਾਉਣਾ ਜਾਂ ਲਾ ਕੇ ਉੱਥੇ ਚੇਂਜ ਕਰਨ ਲੱਗ ਪਏ ਉਹ ਕਿਸੇ ਨੇ ਬਟਨ ਦੱਬਤਾ ਉਹ ਸਟੇਜ ਘੁੰਮਣ ਲੱਗ ਪਈ ਅਤੇ ਅਸੀਂ ਭੱਜੇ ਉੱਥੇ ਕਬੱਡੀ ਹੋ ਗਈ ਉਹ ਦਿਨ ਮੇਰੇ ਕੱਛਾ ਪਾਇਆ ਮੈਂ ਪੈਂਟ ਯੂ ਨੋ ਇਹ ਗੱਲ ਹੈ ਉਹ ਪਿੱਟ ਮੇਰੀ ਲੈ ਗਈ
ਭਾਜੀ ਆਹ ਮੜਿਆ ਲਾਈਨ ਆ ਤੁਸੀਂ ਤੁਹਾਡੀ ਆਵਾਜ਼ ਆਉਣਾ ਹੁਣ ਅੱਛਾ ਮੈਂ ਲੈ ਕੇ ਹੋਏ ਇੱਕ ਮਿੰਟ ਇਹ ਸੁਣ ਲੈਣ ਦੇ ਪਹਿਲਾਂ ਭਾਈ ਦੇ ਨਹੀਂ ਉਹ ਸਟੋਰੀ ਫਿਰ ਆ ਜਾ ਦੇਖ ਇਹ ਬੋਲ ਹੁਣ ਗਾਣੇ ਤੁਸੀਂ ਗਾਉਣਾ ਵੀ ਪੈਂਟ ਮੇਰੀ ਲੈ ਗਈ ਹੋਏ ਆਪੇ ਹੁਣ ਐਡ ਕਰੋ ਮਾੜਾ ਜਿਹਾ ਨਾਲ ਉਹ ਪੈਂਟ ਮੇਰੀ ਲੈ ਗਈ ਹੋਏ ਉਹ ਕੁਝ ਮੈਨੂੰ ਕਹਿ ਗਈ ਹੋਏ ਉਹ ਪੈਂਟ ਮੇਰੀ ਲੈ ਗਈ ਕੁਝ ਮੈਨੂੰ ਕਹਿ ਗਈ ਹੋਏ ਮੈਨੂੰ ਹੋ ਗਿਆ ਬਹਿ ਗਏ ਨਿਸ਼ਾਨ ਕਿਸਮਤ ਚੰਗੀ ਦੀ ਕੱਛਾ ਪਾਇਆ ਸੀ ਵੈਰੀ ਵੈਰੀ ਫਨੀ ਨਿੱਕੀ ਨਿੱਕੀ ਗੱਲ ਹੁੰਦੀ ਰਹਿੰਦੀਆਂ ਨੀ I remember we did a show at the Hummingbird, I think it was one. In Birmingham. ਉੱਥੇ ਆਪਣੇ ਯੂ ਨੋ ਜਿਹੜਾ ਸਾਡਾ ਇੰਜੀਨੀਅਰ ਸੀ ਨਾ ਉਹਨੂੰ ਡੈਨੀ ਨਾ ਸੀ ਉਹਨੂੰ ਜਿਹੜਾ ਸਪਲਿਟ ਫਲੋਰ ਦਾ ਸ਼ੌਕ ਸੀ ਠੀਕ ਆ ਅਤੇ ਉਹ ਕਹਿੰਦਾ ਵੀ ਇੱਦਾਂ ਕਰੋ ਵੀ ਯੂ ਨੋ ਟੂ ਗੈਟ ਅ ਬਿਟ ਆਫ ਐਨਰਜੀ ਔਨ ਸਟੇਜ ਐਂਡ ਮੈਂ ਹੀ ਮੇਕ ਸਮ ਕੇਕਸ ਓਕੇ ਰਿਮੈਂਬਰ ਹੈਸ਼ ਕੇਕ ਹੈਸ਼ ਕੇਕਸ ਆਨ ਦਾ ਫੇਮਸ ਇਨ ਐਮਸਟਰਡਮ ਉਹਨੇ ਆਪਣੇ ਇੰਗਰੀਡ ਪਾਏ ਹੋਣੇ ਵਿੱਚ ਥੋੜੇ ਇਟ ਵਾਸ ਇਲੀਗਲ ਦੈਨ ਇਟਸ ਇਲੀਗਲ ਨਾਓ ਐਸ ਵੈਲ ਆਈ ਨੋ ਬਟ ਆਈ ਥਿੰਕ ਵੀ ਹੈਡ ਇਟ ਫੋਰ ਦੈਨ ਸਾਨੂੰ ਤਾਂ ਕੇਕ ਸਪੰਜ ਕੇਕ ਜਿੱਦਾਂ ਹੁੰਦਾ ਨਾ ਮੈਂ ਇਹਦੇ ਵਿੱਚ ਕੀ ਹੋਣਾ ਹੈ ਅਸੀਂ ਤਾਂ ਇੱਦਾਂ ਦੇ ਨਸ਼ਾ ਕੀਤਾ ਨੀ ਕਦੀ ਹਨਾ ਨਾ ਸਿਗਰਟ ਪੀਤੀ ਨਾ ਕੁਛ ਹਨਾ ਤੇ ਉਹ ਸਾਨੂੰ ਇੱਦਾਂ ਜਾਣੀ ਕਿ ਇੰਨਾ ਇੱਕ ਇੱਕ ਪੀਸ ਖਾਧਾ ਅਸੀਂ ਉਹ ਤੇ ਸਾਡੇ ਦਾ ਸਿਰ ਘੁੰਮ ਗਏ ਉੱਥੇ ਪਰ ਸ਼ੋਅ ਤਾਂ ਕਰ ਲਿਆ ਪਰ ਉਹ ਸਾਰੇ ਕਹਿੰਦਾ ਵਰਦਾ ਬੰਬੂ ਓਕੇ ਭਾਜੀ ਭਾਜੀ ਤੁਸੀਂ ਗਲਾਸੀ ਬੜੀ ਸਲੋ ਹੋ ਗਈ ਸਾਨੂੰ ਸ਼ੇਅਰ ਸੈੱਟ ਕਰਕੇ ਨਾ ਹੁਣ ਇਹਨੂੰ ਸੰਗ ਜੀ ਆਉਂਦੀ ਆ ਕਿ ਮੈਨੂੰ ਨਹੀਂ ਸੰਗ ਆਉਂਦੀ ਹੁਣ ਮੈਂ ਤੁਹਾਨੂੰ ਦਿਸ ਲਿਟਲ ਗੇਮ ਵੀ ਗੋਇੰਗ ਟੂ ਪਲੇ ਯੂ ਹੈਵ ਟੂ ਟੈਲ ਮੀ ਇਫ ਯੂ ਥਿੰਕ ਇਟਸ ਟਰੂ ਔਰ ਫਾਲਸ ਆਈ ਵਾਂਟ ਟੂ ਟੈਲ ਯੂ ਲਿਟਲ ਸਟੋਰੀ ਐਂਡ ਯੂ ਹੈਵ ਟੂ ਟੈਲ ਮੀ ਇਫ ਇਟਸ ਟਰੂ ਔਰ ਫਾਲਸ ਓਕੇ ਸੋ ਦਿਸ ਇਜ਼ ਅ ਸਟੋਰੀ ਨਾ A man digs a 12-foot deep hole without realizing his metal detector was picking up his steel-capped boots. So a man was out looking for treasure and the metal detector started going off and he started digging. Uh-huh. And he kept buzzing and buzzing and buzzing. He kept digging and digging, digging. And it was only when he realized he'd done 12 feet. Now they don't think... ਮੈਂ 6 ਫੁੱਟ ਆ ਸੋ ਮੇਰੇ ਦੁੱਗਣੇ ਸਾਈਜ਼ ਦਾ ਕਾਰਨ ਉਹਨਾਂ ਸਾਈਜ਼ ਦੱਸਣ ਦਾ ਲੰਬਾ ਹੈ ਮੈਂ ਕਹਾਂ ਮਾੜਾ ਤੁਹਾਨੂੰ ਪਤਾ ਲੱਗ ਜਵੇ ਅਮਤਾਬ ਬਚਨ ਨਹੀਂ ਹੈਗਾ ਬਿਫੋਰ ਹੀ ਰੀਅਲਾਈਜ਼ਡ ਇਟ ਵਾਸ ਹਿਸ ਮੈਟਲ ਟੋ ਕੈਪ ਬੂਟਸ ਦੇ ਵਰ ਟ੍ਰਿਗਰਿੰਗ ਦੇ ਹੈਡ ਟੂ ਕਾਲ ਐਨ ਐਂਬੂਲੈਂਸ ਐਂਡ ਅ ਫਾਇਰ ਬ੍ਰਿਗੇਡ ਟੂ ਗੈਟ ਹਿਮ ਆਊਟ ਅੱਛਾ ਯੂ ਟੈਲ ਮੀ ਇਜ਼ ਦੈਟ ਟਰੂ ਔਰ ਫਾਲਸ ਟਰੂ ਹੋ ਸਕਦਾ ਮੇਰੇ ਖਿਆਲ ਦੁਨੀਆ ਤੇ ਭਾਈ ਸਲਾਹ ਨਹੀਂ ਕਰਨੀ ਤੁਸੀਂ ਹੁਣ ਸਲਾਹ ਨਹੀਂ ਆਨੀ ਡੇ ਬ੍ਰਿਜ ਸੋ ਯੂ ਯੂ ਥਿੰਕ ਇਟਸ ਟਰੂ ਆਈ ਥਿੰਕ ਇਟਸ ਟਰੂ I think it's false yaar main tu joker hai ni main pata tu kulli tarah bhai okay okay joker nahi ek cartoon why do you think it's true party first huh why do you think it's true tu aap dekh lo this is this ceiling has got to be at least 10 feet so you think it's true why do you think it's false I don't think anybody can be that stupid you haven't met some of our friends you haven't met one of my friends mainu lagda edi story aa so what do you think it is main lagda true aa it is actually true it true aa story padhi si karke is actually true the story padhi si ਹਾਂਜੀ 0 ਆ ਕੀ ਬਾਤ ਹੈ ਸੋ ਦਰ ਆਸਮ ਟੂ ਰੋ ਦਸ ਅਗਲਾ ਸਾਲ ਪੁੱਛ ਨਹੀਂ ਨਹੀਂ ਬਾਤ ਆਪਾਂ ਇੱਕ ਹੀ ਕਰਿਆ ਕਰਨੀ ਮੈਂ ਤਾਂ ਮੈਂ ਵੀ ਮੁੱਛਾਂ ਹੀ ਲਗਾ ਬੜ ਜਾਣ ਪਤਾ ਕੀ ਫਿਰ ਆਪਾਂ ਬੜਾ ਕੰਪਲਿਕੇਟ ਨਹੀਂ ਕਰਨਾ ਫਿਰ ਆਪਣੀ ਕੋ ਗਲਾਸੀ ਨਹੀਂ ਲੱਗਣੀ ਇਹਨੇ ਅੱਛਾ ਠੀਕ ਹੈ ਅੱਛਾ ਹੁਣ ਆਪਾਂ ਅੱਗੇ ਕਿੱਦਾਂ ਵਧਣਾ ਹੁਣ ਦੱਸੋ ਵੀ ਕਿਹੜਾ ਸਵਾਲ ਪੁੱਛਣਾ ਤੁਸੀਂ ਭਾਜੀ ਤੁਸੀਂ ਮੈਂ ਸਾਰੇ ਸਵਾਲ ਲੈ ਪੁੱਛਦਾ ਨਹੀਂ ਸਵਾਲ ਆਪਾਂ ਨਹੀਂ ਪੁੱਛਣਾ ਇੱਕ ਮੇਰੇ ਕੋ ਪਲੀਜ਼ ਰਿਕੁਐਸਟ ਹੈ ਆਪਾਂ ਜੀ ਤੁਹਾਨੂੰ ਆ ਅਮਰ ਪਾ ਤੁਸੀਂ ਰੋਮਾਂਟਿਕ ਗਾਣੇ ਬਹੁਤ ਗਾਉਣੇ ਆ ਹਾਂਜੀ ਹਾਂਜੀ ਇੱਕ ਭਾਜੀ ਇੱਕ ਉਹ ਤਾਂ ਨਾ ਗੱਲ ਆ ਭਾਈ ਇਹਨਾਂ ਦੀ ਵਰਸਟੀਲਿਟੀ ਵੀ ਬਹੁਤ ਆ ਕੱਲੇ ਪੰਜਾਬੀ ਗਾਣੇ ਨਹੀਂ ਗਾਉਂਦੇ ਆਈ ਨੋ ਵੀ ਤੁਸੀਂ ਯੂ ਡਿਡ 2 ਐਲਬਮਸ ਹਿੰਦੀ ਹਿੰਦੀ ਵੀ ਗਾਣੇ ਪੰਜਾਬੀ ਸੋ ਸਟਾਰ ਰੋਮਾਂਟਿਕ ਸੀ ਪੰਜਾਬੀ ਵਾਲੇ ਸੀ ਰੋਮਾਂਟਿਕ ਗਾਣੇ ਬਹੁਤ ਜ਼ਿਆਦਾ ਪਿਆਰ ਮੁਹੱਬਤ ਉਸੇ ਨੇ ਵੀ ਪਿਆਰ ਮੁਹੱਬਤ 1 ਐਂਡ ਪਿਆਰ ਮੁਹੱਬਤ 2 ਯੈਸ ਆਈ ਰਿਮੈਂਬਰ ਦਿਸ ਆਲਬਮ ਥਿੰਕ ਅਬਾਊਟ ਦੈਟ ਐਲਬਮ ਇਜ਼ ਉਹਦੇ ਵਿੱਚ ਸਾਰੇ ਗਾਣੇ ਮੇਰੇ ਲਿਖੇ ਆ ਓ ਯੂ ਅੱਛਾ ਓਕੇ ਦੈਸ ਓਨਲੀ 1 Song ਇਨ ਦੇਰ ਵਿਚ ਵਾਸ ਇਨ ਮਾਈਨ ਵਿਚ ਵਾਸ ਅੱਲਾ ਹੀ ਅੱਲਾ ਕੀਆ ਕਰੋ ਓਕੇ ਉਹ ਪਾਕਿਸਤਾਨੀ ਟ੍ਰੈਡੀਸ਼ਨ ਲਗਾਏ ਠੀਕ ਹੈ ਬਾਕੀ 11 ਗਾਣੇ ਹੋ ਜਾਣਾ ਜਿਹੜੇ ਉਸ ਸਿਰ ਮਸਾਰੇ ਮੇਰੇ ਲਿਖੇ ਸੀ ਠੀਕ ਹੈ ਇੱਕ ਕੈਸ਼ ਦਾ ਉਹਦੇ ਵਿੱਚ ਬੜਾ ਮਸ਼ਹੂਰ ਕਈਆਂ ਨੇ ਕਾਪੀ ਕੀਤਾ ਅੱਜਕੱਲ ਡੋਲੀ ਵਿੱਚੋਂ ਹੀਰ ਵਾਜਾ ਡੋਲੀ ਵਿੱਚੋਂ ਹੀਰ ਆ ਯੈਸ ਡੋਲੀ ਵਿੱਚੋਂ ਹੀਰ ਵਾਜਾ ਦੈਟਸ ਵਨ ਆਫ ਮਾਈ ਫੇਵਰਿਟ ਸੌਂਗ ਇਹ ਗੀਤ ਨਾ ਭਾਈ ਆਈ ਥਿੰਕ
I was going to ask you to sing a different one, but I think you should sing that for us. Theek hai. No, that's one of my favorite songs. You mind if I play it? No, no, by great, no mind. Aha. I was 19 when I wrote this song. Can you imagine? I was 19 years old. I mean, I got the story. Haji. Changi sat khadi honi jede te dekhe. Jede Kully. ਜਿੰਨੇ ਵੀ ਸਟੇਜ ਸ਼ੋਅ ਕੀਤੇ ਨਾ ਬੜੀਆਂ ਜੁੱਤੀਆਂ ਪਈਆਂ ਪਰ ਮੈਂ ਇਹਦੇ ਪਿੱਛੇ ਖੜਾ ਹੁੰਦਾ ਸੀਗਾ ਮੈਂ ਤੇਰੇ ਪਿੱਛੇ ਭਰਾ ਨਹੀਂ ਦੇਖੋ ਨਾ ਵੀ ਜਦ ਰਾਈਟਰ ਲਿਖਦਾ ਗੀਤ ਹੈ ਨੀ ਉਹਦੀ ਐਕਸਪੀਰੀਅੰਸ ਹੁੰਦਾ ਹੈ ਨੀ ਸਕਿੱਲ ਹੁੰਦੀ ਵੀ ਜਿਹੜਾ ਰਾਈਟਰ ਲਿਖਦਾ ਕੋਈ ਗੀਤ ਹੈ ਨਾ ਉਹ ਆਪਣੇ ਐਕਸਪੀਰੀਅੰਸ ਨੂੰ ਕਾਗਜ਼ ਤੇ ਲਿਖੇ ਰਾਈਮ ਗੀਤ ਬਣਾ ਇਸ ਦੇਰ ਅ ਲਿਟਲ ਸਟੋਰੀ ਬਿਹਾਈਂਡ ਇਟ ਦੇਰ ਇਸ ਆਲਵੇਜ਼ ਅ ਸਟੋਰੀ ਬਿਹਾਈਂਡ ਐਵਰੀਥਿੰਗ ਨੀ ਕਿਉਂਕਿ ਜਦੋਂ ਅਸੀਂ ਹੁੰਦੇ ਆ 16 18 ਸਾਲਾਂ ਦੇ ਨੀ ਕੋਈ ਨਾ ਕੋਈ ਹੁੰਦਾ ਹੈ ਆਪਾਂ ਪ੍ਰਾਈਵੇਟ ਦੱਸੋ ਉਹ ਮਾਤਾ ਮਾਤਾ ਕਹਿੰਦੀ ਨੀ ਮਾਤਾ ਕਹਿੰਦੇ ਨੇ ਦਾਤੇ ਮਗਾਉਣਾ ਪਿੱਛੇ ਹੀ ਪੈ ਗਿਆ ਹਾਏ ਹਾਏ ਐਨੀ ਸੋ ਡੋਲੀ ਵਿੱਚ ਹੀਰ ਇਟ ਇਜ਼ ਵਨ ਆਫ ਮਾਈ ਫੇਵਰਿਟ ਸੌਂਗਸ ਐਨੀ ਬਲੀਵ ਇਟ ਔਰ ਨਾਟ ਐਨੀ ਬਟ ਯੂ ਪੁੱਟ ਯੂਰ ਹਾਰਟ ਐਂਡ ਸੌਲ ਇਨ ਦੈਟ ਦ ਵੇ ਇਹਦੇ ਬੋਲ ਵੀ ਪਤਾ ਨਹੀਂ ਲੱਗਦੇ ਆ ਵੈਰੀ ਨਾਈਸ ਇਹ ਗੀਤ ਮੇਰੇ ਖਿਆਲ ਦਿਸ ਗਾਇ ਕੋਲਡ ਸੈਮਸਨ ਨੰਦਰਾ ਹੀਰੋ ਪਰ ਉਹਨਾਂ ਦਿਸ ਗਾਇ ਕੋਲਡ ਹੈਪੀ ਉਹਨੇ ਲਿਖਿਆ ਗੀਤ ਪਰ ਆਪਣੇ ਬੋਲ ਹੀ ਕੈਪਟ ਦ ਮੇਨ ਟਾਈਟਲ ਡੋਲੀ ਵਿੱਚ ਹੀਰ ਠੀਕ ਹੈ ਤੇ ਦੈਨ ਹੀ ਰੋਟ ਦ ਵਰਸ ਹੀ ਹਿਮਸੈਲਫ ਰੀਲੀ ਵੈਲ ਰਿਟਨ ਇਹਦੇ ਬਹੁਤ ਡੀਪ ਡੀਪ ਹੈਗੇ ਨਾ ਕਦੀ ਕਦੀ ਇੱਦਾਂ ਦੇ ਦਿਮਾਗ 'ਚ ਗੀਤ ਆ ਵੈਰੀ ਵੈਰੀ ਪ੍ਰਾਊਡ ਦਾ ਮੈਂ ਲਿਖਿਆ ਨਹੀਂ ਤੇ ਉਧਰੋਂ ਹਾਰਸ਼ਦੀਪ ਹੋਣੀ ਹੈ ਨੀ beautifully done beautiful okay. video as well on that so this is Dolly Vicho here ni oye hoye acha heer pehle main heer galda ni heer aankh di jo gaya tu jhooth bole ਰੁੱਠੜੇ ਯਾਰ ਮਨਾਮਦਾ ਵੇ ਤੇ ਕੌਣ ਗਿਆ ਨੂੰ ਮੋੜ ਲਿਆਮਦਾ ਡੋਲੀ ਵਿੱਚੋਂ ਹੀ ਵਾਜਾ ਮਾਰਦੀ ਰਾਂਝੇ ਨੂੰ ਕਹਿੰਦੀ ਲੈ ਚੱਲੇ ਲੈ ਚੱਲੇ ਲੈ ਚੱਲੇ ਵੇ ਰਾਂਝਿਆ ਮੈਨੂੰ ਲੈ ਚੱਲੇ ਓਏ ਹੋਏ ਕੀ ਬਾਤ ਬੰਦੀ ਕੋਈ ਯਾਦ ਆ ਰਹੀ ਪੁਰਾਣੀ ਤੈਨੂੰ ਹੈ ਇੱਥੇ ਕੁੱਟ ਪਈ ਸੀ ਇੱਥੇ ਵੀ ਲੱਗੀ ਸੀ ਉਹਨੂੰ ਇੱਥੇ ਤਾਂ ਬੇਬੇ ਨੇ ਮਾਰੀਆਂ ਸੀ ਆਹਾ ਫੇ ਅੱਗੇ ਲਿਖਿਆ ਹੈ ਮੈਂ ਮੰਗ ਰਾਂਝਣ ਦੀ ਮਾਏ ਮੇਰੇ ਰਾਂਝਾ ਪੱਲੇ ਪਾਵੇ ਹਿਜਰਾਂ ਜਾਏ ਗਮ ਅਮੀਏ ਮੈਨੂੰ ਰਾਂਝੇ ਖਾਈ ਨਾ ਦੇ ਅੰਗ ਅੰਗ ਵਿੱਚ ਮੈਂ ਤਾਂ ਰਾਂਝੇ ਨੂੰ ਵਸਾ ਲਿਆ ਭੁੱਲ ਕੇ ਮੈਂ ਸਭ ਰੱਬ ਰਾਂਝੇ ਨੂੰ ਬਣਾ ਲਿਆ ਡੋਲੀ ਵਿੱਚੋਂ ਹੀਰ ਵਾਜਾ ਮਾਰਦੀ ਰਾਂਝੇ ਨੂੰ ਕਹਿੰਦੀ ਲੈ ਚੱਲੇ ਲੈ ਚੱਲੇ ਲੈ ਚੱਲੇ ਵੇ ਰਾਂਝਿਆ ਵੇ ਬੁਲੀਆ ਮੈਨੂੰ ਲੈ ਚੱਲੇ ਮੈਨੂੰ ਲੈ ਚੱਲੇ ਲੈ ਚੱਲੇ Amazing, bhai. Fantastic. Brilliant. Bhai, apa na pata kiya? Hun tanu sawal nahi puchne. Acha, Veera ji, apna ko mint sir tin rehnde ya? Nahi, sawal nahi puchna. Kheti kar la. Bhai, tadko hun gaana sunna. Haan, kehda? Gaana, jehda marzi. Haan? Aaj, to be fair, jehdiyan drum and
ਢੋਲ ਤੋਂ ਬੋਲੀਆਂ ਸੀ ਉਹ ਸੁਣਾ ਟੱਪਾ ਔਰ ਜਿਹੜੇ ਮਰਜ਼ੀ ਵਿੱਚ ਉਹਦੇ ਵਿੱਚ ਆਜ਼ਾਦ ਗਰੁੱਪ ਦੇ ਮੁੰਡੇ ਸੁਣੀ ਦੇ ਪੌਣ ਬੋਲੀਆਂ ਚੜਕੇ ਆਜ਼ਾਦ ਗਰੁੱਪ ਦੇ ਮੁੰਡੇ ਸੁਣੀ ਦੇ ਪੌਣ ਬੋਲੀਆਂ ਚੜਕੇ ਪੂਰਬ ਤੇ ਪੱਛਮ ਦੇ ਲਾਲੀ ਨੈਣਾਂ ਦੇ ਵਿੱਚ ਰੜਕੇ ਮਿਡਲੈਂਡ ਚ ਢੋਲ ਵੱਜਦਾ ਲੰਡਨ ਦੇ ਵਿੱਚ ਖੜਕੇ ਪਾਲੋ ਭੰਗੜਾ ਵੇ ਹਥਿਆਰ ਦਾ ਫੜ ਕੇ ਪਾਲੋ ਭੰਗੜਾ ਵੇ ਹਥਿਆਰ ਦਾ ਫੜ ਕੇ ਪਾਲੋ ਭੰਗੜਾ ਪਿਛਲੇ ਦਰਵਾਜ਼ੇ ਸਾਡੇ ਕੱਢਦੇ ਹੁੰਦੇ ਸੀਗੇ ਕਬੱਡੀ ਦਾ ਹਸਤਾ ਯੰਤਰ ਹੋਣਾ ਚਾਹੀਦਾ ਪਹਿਲਾਂ ਕਬੱਡੀ ਦਾ ਅੰਤਰ ਇੱਕ ਇੱਕ ਪਾਸੇ ਮੁੰਡਿਆਂ ਨੇ ਲੈਣ ਬੰਨ ਲਈ ਉਹ ਦੂਜੇ ਪਾਸੇ ਕੁੜੀਆਂ ਨੇ ਹਿੱਕ ਤਣ ਲਈ ਓਏ ਅੱਖ ਮਾਰ ਓਏ ਅੱਖ ਮਾਰ ਓਏ ਅੱਖ ਮਾਰ ਪਤਲ ਉਹਨੂੰ ਛੇੜ ਹੋ ਗਿਆ ਉਹ ਖੇਡਦੇ ਮੈਦਾਨ ਵਿੱਚ ਮੇਲ ਹੋ ਗਿਆ ਖੇਡਣੀ ਕਬੱਡੀ ਅੱਜ ਖੇਡਣੀ ਕਬੱਡੀ ਉਹ ਖੇਡਣੀ ਕਬੱਡੀ ਅੱਜ ਖੇਡਣੀ ਕਬੱਡੀ ਖੇਡਣੀ ਕਬੱਡੀ ਅੱਜ ਖੇਡਣੀ ਕਬੱਡੀ ਉਹ ਖੇਡਣੀ ਕਬੱਡੀ ਅੱਜ ਖੇਡਣੀ ਕਬੱਡੀ ਭਾਜੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਅੱਜ ਜਿੰਨਾ ਮਜ਼ਾ ਆਇਆ ਤੁਹਾਡੇ ਦੋਨਾਂ ਭਰਾਵਾਂ ਨਾਲ ਬਹਿ ਕੇ ਨਾ ਉਹ ਸਾਰੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਤੇ ਅੱਛਾ ਜੀ ਸੰਦੀਪ ਖੁਲੀ ਆਈ ਥਿੰਕ ਦਿਸ ਆਈਵ ਐਕਚੁਅਲੀ ਲਵਡ ਇਟ ਟੁਡੇ ਯੂ ਨੋ ਐਬਸੋਲੂਟਲੀ ਵੀ ਡੋਨਟ ਆਪਣੋ ਓਵਰ ਦ ਟੂ ਐਪੀਸੋਡਸ ਵੀ ਗਾਟ ਐਨ ਆਵਰ ਯਾ ਆਈ ਥਿੰਕ ਵੀ ਨੀਡ ਅ ਡੇ ਵੀ ਨੀਡ ਅ ਡੇ ਡੈਫਿਨਿਟਲੀ ਨੀਡ ਅ ਡੇ ਐਂਡ ਆਈ ਵੀ ਹੈਡ ਇਟ ਬਿਫੋਰ ਐਂਡ ਵੀ ਵਿਲ ਸੇ ਇਟ ਅਗੇਨ ਵੀ ਵਾਂਟ ਯੂ ਗਾਇਜ਼ ਬੈਕ ਬਟ ਬਿਫੋਰ ਯੂ ਗੋ ਆਈ ਥਿੰਕ ਫਿਰ ਵੀ ਜਿੰਨੀ ਵੀ ਸਾਡੀ ਪਬਲਿਕ ਐਸ ਫਰੈਂਡ ਦੇਖ ਰਹੀ ਆ ਉਹਨਾਂ ਨੂੰ ਤੁਸੀਂ ਵੀ ਦੱਸੋ ਵੀ ਵਾਟ ਯੂ ਡੂਇੰਗ ਟੁਡੇ ਯੂ ਯੂ ਗਾਇਜ਼ ਆਰ ਅਵੇਲੇਬਲ ਫਾਰ ਸ਼ੋਜ਼ ਐਂਡ ਯੂ ਨੋ ਮਗਰੋਂ ਦੱਸਾਂਗੇ ਤੁਸੀਂ ਜਿਹੜਾ ਤੁਸੀਂ ਪਿੱਛੇ ਪਿੱਛੇ ਚੁੱਕ ਕਰਕੇ ਦੇਖਦਾ ਨਾ ਪਤਾ ਕੀ ਹਾਲ ਟੁਗੇਦਰ It's quite difficult. That's the first thing, Anna. But we are on the road. We are doing shows. We do Bollywood stuff. We do apna Punjabi stuff and weddings and things like that. You know, and so we've started rehearsing as well as the original band as well. Azaad is together. So I think you guys should bring out a new song. And it's got to be Azaad style. Oh, definitely. Has to be Azaad style. And I said this is all the bands. Paji, listen, again album da hunda si. It's difficult to do an album. But today, Ajmana single daya. It's still difficult, but we need a single from Azaad. And on that note, Paji, I've got to say once again, thank you so much, Kash Paji. Paji, thank you, Dara. It's been a Kully Paji. Absolutely fantastic. Paji, it's been a wonderful experience. Guys, Paji, you know what? I feel like 18 years old. I can see myself, an 18-year-old kid. Hello. Paji, listen. Off-air gal kar lehi? Nahin. Appa sasri gal kar rahi hai, jindhi baat apne sarote. Hello. I want to be 18. Tera ted kyon dohda? Do minute chup kar ja. ਮੇਰਾ ਢਿੱਡ ਨਹੀਂ ਤਾਂ ਮੇਰੀ ਜੁੱਤੀ ਧੋਖਦੀ ਆ ਪਰ ਜਦੋਂ ਜੁੱਤੀ ਧੋਖਦੀ ਹੋਵੇ ਭਾਈ ਕੀ ਕਹਿਣਾ ਚਾਹੀਦਾ ਜੁੱਤੀ ਲਾਉਣੀ ਚਾਹੀਦੀ ਆ ਭਾਈ ਲਾਈ ਨਾ ਤੂੰ ਸੌਕਸਾਂ ਤੇਰੀਆਂ ਬਹੁਤ ਗੰਦੀਆਂ ਉਹ ਜੁੱਤੀ ਹੁਣ ਲਾ ਲਈ ਓਏ ਉੱਥੇ ਤੇਰੇ ਚ ਪੈਣੀ ਓਏ ਸੋ ਔਨ ਦੈਟ ਨਾਟ ਗਾਇਸ ਕੀਪ ਇਟ ਲੌਕਡ ਦਿਸ ਇਜ਼ ਦ ਮਿਕਸਡ ਰੋ ਟੀਵੀ ਸ਼ੋਅ ਵਿਦ ਮਾਈਸੈਲਫ ਕੁਲੀ ਬੇਗਲ ਐਂਡ ਸਾਡੇ ਕੁਲੀ ਖੇਰਾ ਐਂਡ ਵੀਵ ਗਾਟ ਅਜ਼ਾਦ ਹੇਅਰ ਕੀ ਬਾਤ ਹੈ ਐਬਸੋਲੂਟਲੀ ਬ੍ਰਿਲੀਅੰਟ ਥੈਂਕ ਯੂ ਵੈਰੀ ਮਚ ਸੋ ਮਾਸੀ ਸ਼ਾਟ ਆਊਟ ਟੂ ਆਰ ਕੈਮਰਾਮੈਨ ਗਾਇਸ ਥੈਂਕ ਯੂ ਵੈਰੀ ਮਚ ਐਂਡ ਬਿਫੋਰ ਵੀ ਗੋ We just have to say a big thank you to our sponsors today, the King Arthur Grill, West Bromwich. Thank you very much, Cam. 101 Whitehall Road, West Bromwich, B70HG. Jethusi, you want to make some funny calls to Cam? Anytime after 6 on 0121-557-1388. Hello. YouTube channel, radio channel, I'll keep it on my paper. I'll keep it on my paper. Thanks, guys. Love you all. See you soon. Bye. Thank you, bye.